ਪਾਪੀ ਇਹ ਆਲਸੀ ਮਨ ਕੋਈ ਮਾੜਾ ਕੰਮ ਕਰਨਾ ਆਵੇ ਆਉਂ ਸੁਚੇਤ ਹੋ ਜਾਂਦਾ ਆਉਂ ਸੁਚੇਤ ਫਿਰ ਕਹੋ ਆਲਸ ਹੈ ਨਹੀਂ ਆਲਸ ਕੋਈ ਭੈੜਾ ਕੰਮ ਕਰਨਾ ਹੋਵੇ ਕੋਈ ਬੇਮੁਖਤਾ ਵਾਲਾ ਕੰਮ ਕਰਨਾ ਹੋਵੇ ਤਤਪਰ ਹੋ ਜਾਂਦਾ ਹੈ ਤਗੜਾ ਹੋ ਜਾਂਦਾ ਸਾਹਿਬ ਕਹਿੰਦੇ ਜਿਹੜਾ ਕੰਮ ਕਰਨ ਆਇਆ ਉਹ ਕੰਮ ਕਰਨ ਵੇਲੇ ਇਹ ਮਨ ਆਲਸੀ ਹੋ ਜਾਂਦਾ ਬੁਰੇ ਕੰਮ ਕੋ ਉੱਠ ਖਲੋਇਆ ਇੱਕ ਸੈਕਿੰਡ ਲਾਉਂਦਾ ਚੱਲ ਚੱਲ ਕਿੱਥੇ ਚੱਲਣਾ ਕਿੱਥੇ ਚੱਲਣਾ ਚੱਲ ਕਲੱਬਾਂ 'ਚ ਜਾਣਾ ਚਲੋ ਚਲੋ ਸਿਨੇਮਿਆਂ 'ਚ ਜਾਣਾ ਚਲੋ ਆਟੀਆਂ 'ਚ ਚਲੋ ਚਲੋ ਅਤੇ ਜੇ ਕਹਿ ਦਈਏ ਸਤਸੰਗ ਜਾਣਾ ਸੁਖਮਨੀ ਦਾ ਪਾਠ ਕਰਨ ਓਹੋ ਮੈਨੂੰ ਤਾਂ ਕੰਮ ਹੈ ਕੋ ਸਤਨਾਮ ਮੈਨੂੰ ਤਾਂ ਕੰਮ ਹੈ ਸਤਸੰਗ ਜਾਣਾ ਆਹ ਚੱਲ ਕੁਝ ਘੜੀਆ ਸਤਸੰਗ 'ਚ ਬਿਤਾ ਆਈਏ ਕੋਈ ਨਹੀਂ ਤੁਸੀਂ ਚਲੋ ਮੈਂ ਆ ਰਿਹਾ ਮੈਂ ਆ ਰਿਹਾ ਉਹਨੂੰ ਤੋਰ ਦਿੰਦਾ ਅਤੇ ਆਪ ਦੂਜੇ ਪਾਸੇ ਤੁਰ ਜਾਂਦਾ ਸਾਹਿਬ ਕਹਿੰਦੇ ਬੁਰੇ ਕੰਮ ਕੋ ਉੱਠ ਖਲੋਇਆ ਨਾਮ ਕੀ ਵੇਲਾ ਮੈਂ ਫੈਸੋਇਆ ਸਾਰੀ ਜ਼ਿੰਦਗੀ ਸੌਂ ਕੇ ਗੁਜ਼ਾਰਦੀ ਆ ਕੋਈ ਚੱਜ ਦਾ ਕੰਮ ਕਰਦਾ ਜਾਂਦਾ ਛਾਤੀ ਮਾਰ ਲਓ ਹੁਣ ਭਾਈ ਛਾਤੀ ਮਾਰ ਤੁਹਾਡੀ ਸੰਗਤ 'ਤੇ ਬਹੁਤ ਕਿਰਪਾ ਸਤਿਗੁਰੂ ਜੀ ਦੀ ਬਹੁਤ ਬਖਸ਼ਿਸ਼ ਨਿਤਾ ਪ੍ਰਤੀ ਰੋਜ਼ ਅੰਮ੍ਰਿਤ ਵੇਲੇ ਜਾਗਣ ਵਾਲੀ ਸੰਗਤ ਬੈਠੀ ਹੈ ਕਈ ਵਾਰੀ ਇਸ ਚੀਜ਼ ਦਾ ਜ਼ਿਕਰ ਕਰਦਾ ਔਰ ਮੈਨੂੰ ਇਸ ਚੀਜ਼ ਦੀ ਖੁਸ਼ੀ ਹੁੰਦੀ ਖੁਸ਼ੀ ਤੁਸੀਂ ਰੋਜ਼ ਜਿਹੜਾ ਸਿਮਰਨ ਸਾਧਨਾ ਚੱਲਦੀ ਰੋਜ਼ ਜਿਹੜਾ ਆਉਂਦੇ ਹੋ 4 ਵਜੇ ਉੱਥੇ ਪਹੁੰਚਣਾ ਹੁਣ 4 ਵਜੇ ਪਹੁੰਚਣ ਦਾ ਮਤਲਬ ਘਰੋਂ 3:30-3:15 ਨਿਕਲਦੇ ਹੋ ਬੱਸਾਂ 'ਚ ਆਉਂਦੇ ਕੋਈ ਗੱਡੀਆਂ 'ਚ ਆਉਂਦੇ ਹੁਣ 3:30 ਨਿਕਲਣ ਵਾਸਤੇ 2:30 ਵਜੇ ਜਾਗਦੇ ਹੋ ਇੱਕ ਦਿਨ ਨਹੀਂ 2 ਦਿਨ ਨਹੀਂ 3 ਦਿਨ ਨਹੀਂ ਰੋਜ਼ ਕੋਈ 2-2:30 ਵਜੇ ਜਾਗੇ ਓਏ ਤੁਸੀਂ ਉਹੀ ਸੰਤ ਹੋ ਆਖੋ ਸਤਨਾਮ ਤੁਸੀਂ ਉਹੀ ਸੰਤ ਹੋ ਤੁਸੀਂ ਉਹੀ ਸੰਤ ਜਿਹਨਾਂ ਨੂੰ ਉਡੀਕਾਂ ਲੱਗੀਆਂ ਅੰਮ੍ਰਿਤ ਵੇਲਾ ਕਦੋਂ ਹੋਵੇ ਆ ਜਿਹਨਾਂ ਨੂੰ ਉਡੀਕਾਂ ਲੱਗੀਆਂ ਤਾਰਿਆਂ ਦੀ ਛਾਂ ਤੇ ਚੱਲ ਮੇਰਾ ਵੇਲਾ ਹੋ ਗਿਆ ਗੁਰੂ ਗੁਰੂ ਕੂਕਣ ਦਾ ਜਿਵੇਂ ਬੱਬੀਏ ਨੂੰ ਤੜਫ ਲੱਗੀ ਹੁੰਦੀ ਕਿ ਅੰਮ੍ਰਿਤ ਵੇਲਾ ਹੋਇਆ ਪਰਿਓ ਪਰਿਓ ਸ਼ੁਰੂ ਕਰ ਦਿੰਦਾ ਸ਼ੁਰੂ ਕਰ ਪਤਾ ਝੋਲੀਆਂ ਭਰਵਾਉਣ ਦਾ ਸਮਾਂ ਹੈ ਪਤਾ ਉਹਨੂੰ ਪਤਾ ਝੋਲੀਆਂ ਭਰਵਾਉਣ ਦਾ ਸਮਾਂ ਹੈ ਇਹ ਕੁਝ ਗਵਾਉਣ ਦਾ ਸਮਾਂ ਨਹੀਂ ਇਹ ਝੋਲੀਆਂ ਭਰਵਾਉਣ ਦਾ ਸਮਾਂ ਹੈ ਤੇ ਸਿੱਖ ਨੂੰ ਵੀ ਪਤਾ ਹੈ ਜਿਸ ਵੇਲੇ ਗੁਰੂ ਨਾਨਕ ਸਭ ਤੋਂ ਜ਼ਿਆਦਾ ਰੀਝਦੇ ਮੈਂ ਉਸ ਵੇਲੇ ਨੂੰ ਹੀ ਸੰਭਾਲ ਲਵਾਂ ਉਸ ਵੇਲੇ ਨੂੰ ਹੀ ਸੰਭਾਲ ਲਵਾਂ ਉਸ ਵੇਲੇ ਨੂੰ ਜੀਵਨ ਦਾ ਅੰਗ ਬਣਾ ਲਵਾਂ ਅੰਗ ਅੰਗ ਆ ਮੇਰਾ ਹੱਥ ਇੱਕ ਅੰਗ ਹੈ ਮੇਰੇ ਪੈਰ ਅੰਗ ਨੇ ਮੇਰੇ ਸਰੀਰ ਦੇ ਅੰਗ ਨਿਕਲ ਜਾਵੇ ਕਿੰਨਾ ਦੁੱਖ ਲੱਗਦਾ ਉਹਨਾ ਨਾ ਦੁੱਖ ਓਏ ਅੰਮ੍ਰਿਤ ਵੇਲਾ ਤੇਰੇ ਜੀਵਨ ਤੋਂ ਨਿਕਲ ਜਾਵੇ ਇੱਕ ਹੱਥ ਚਲਾ ਜਾਵੇ ਅੰਗ ਚਲਾ ਜਾਵੇ ਜਿੰਨਾ ਦੁੱਖ ਉਹਦਾ ਹੋਏਗਾ ਓਨਾ ਦੁੱਖ ਤੈਨੂੰ ਅੰਮ੍ਰਿਤ ਵੇਲੇ ਦੇ ਖੁੰਝਣ ਦਾ ਹੋਵੇ ਆਖੋ ਸਤਨਾਮ ਅੰਗ ਬਣ ਜਾਵੇ ਤੇਰਾ ਅੰਗ ਅੰਗ ਬਣ ਜਾਵੇ ਆਪਣੇ ਰਾਮੈ ਭਜ ਆਪਣੇ ਰਾਮੈ ਭਜ ਆਪਣੇ ਰਾਮੈ ਭਜ ਆਪਣੇ ਰਾਮੈ